मैं हाँ सुखविंदर सिंह सिद्धू प्रोग्राम दे विच लैके हाजिर हाँ पंजाब की सियासत दे नाल जुड़िया कुछ वड्डियां ते अहम खबरां। सब तो पहला गलबात करांगे कि अज पंजाब कैबिनेट की एक अहम बैठक होण जा रही है, अहम मीटिंग होण जा रही है। इस दे विच कई वड्डे फैसले लए जा सकते ने, कि फैसले लए जा सकते ने वह भी तुहानूं दस्सांगे। पर इस दे विच सब तो खास ते आउण वाले दिनां दे विच विवादां दे विच रहण वाला फैसला यह भी हो सकता है, चर्चा दे विच है कि जिवें पहला दो विधायकों के पुत्रां नूं नौकरी देने की कोशिश सी, उन्होंने विचों एक ने तां रिजैक्ट करती लोगों के विद्रोह नूं देखदिआं, ते एक ने जिहड़ी आ उह नौकरी मंजूर कर ली है। ते इस तों पहला जिहड़े एम पी रवनीत सिंह बिट्टू के सके भरा नूं डी एस पी की नौकरी दित्ती गई सी, उस तरीके ही हुण पंजाब के मंत्री गुरप्रीत सिंह कांगड़ के जवाई नूं इह नौकरी देण की तैयारी है। इस तरीके दे नाल इह तैयारी की जा रही है, क्यों यह वड्डा फैसला लिया जा रहा है, इसके पिछे की राजनीति है, कि सिद्धू धड़े दे विचों शामिल होने वाले मंत्रियों के विधायकों को खिंचण की कोशिश है जां कुछ होर है, इसते भी गलबात करांगे कि इसका असर पंजाब के लोगों पर ते पंजाब की राजनीति दे विच की पएगा, कि कांग्रेस के कैप्टन अमरिंदर सिंह मुड़ तो विवादों के विच ते मुश्किलों के विच घिर जाएंगे, इसते भी गलबात करांगे। तो उस तो बाद गलबात करांगे कि हरीश रावत के वलों सोनिया गांधी नूं एक बार फिर तो एक बेनती की जा गई है, पंजाब कांग्रेस के जिहड़े कलेश नाल संबंधित की बेनती है वह भी तुहानूं दस्सांगे। तो उस तो बाद गलबात करांगे कि कांग्रेसी विधायक का कांग्रेस के ही एम पी दे सके भरा दे नाल जिहड़े कि एस एस पी लगे हुए ने पेचा पै गया, किस तरीके दे नाल इह गलबात हो रही है पूरी, उस पर भी गलबात करांगे। तो गलबात करन लई मेरे नाल मौजूद ने प्रोफेसर पी मित्र सिंह जी, सर स्वागत है प्रोग्राम। बहुत बहुत शुक्रिया, मेहरबानी, धन्यवाद सुखविंदर जी। सर सब तो पहला तो आप गल कैबिनेट की मीटिंग से करिए, जिहड़े कैबिनेट के विच कहिंदे अज फैसला बचाया जा सकता है कि एक मंत्री दे गुरप्रीत कांगड़ दे जवाई नूं कहिंदे नौकरी दित्ती जा सकती है। पहले ही बहुत विवादां दे विच फैसला सी रवनीत सिंह बिट्टू दे भरा नूं नौकरी देण दा, ते जां फिर जिहड़े दो विधायकां दे पुत्तर नौकरी देण दा मामला सी उह बड़ा ज्यादा उभरिया सीगा, ते हालांकि सरकार ने जिहड़ा हैगा उह ते स्टैंड अपना पिछे नहीं कीता, उह अपने स्टैंड ते खड़े रही। बेशक फतेह जंग सिंह बाजवा दे वल्लों नौकरी लैण तों लोकां दे विरोध नूं देखदिआं जिहड़ा कह दिता होवे कि भाई असीं नौकरी नहीं लैणी, इनकार कर दिता, पर दूजे पासे रकेश पांडे ने नौकरी तों इनकार नहीं कीता, उन्होंने मंजूर कर ली। तां हुण इक वार फिर तों जिहड़ा हैगा कि इस मंत्री दे जवाई नूं नौकरी दित्ती जा रही है, उम्मीद तां कीती जा रही सी कि जांदी जांदी सरकार आम घरां दे धीआं पुत्तां नूं नौकरी दे के जाऊगी, पर एक बार फिर तो विधायकों के मंत्रियों के जवाइयों को पुत्तों को मौके। सुखविंदर जी, दर्शकों को याद होएगा, आप सारे को याद है कि कैप्टन साहब ने 4.5 साल पहला फार्म भर के कहा सीगा कि मैं नौजवानों नूं घर घर नौकरी दूंगा, और तुसी देखा होएगा कि लगातार अज जदों असीं पंजाब की स्थिति देखते हाँ तो उहदे विच पंजाब दे चाहे अध्यापक साहबान ने, चाहे डॉक्टर होण, चाहे तुसी देखो कि होर जिहड़े आम लोग ने वो अज सड़कां ते इस लई बैठे ने क्योंकि उन्होंने लगता है कि सानू नौकरियां नहीं मिलियां, और पिछले दिनों दे विच लगातार संगरूर दे विच जिहड़े अध्यापक ने, चाहे वह टैट पास ने, चाहे कोई होर ने, उन्होंने लगातार जिहड़े सिक्ख्या मंत्री ने साडे उन्होंने अगे जिहड़े ने टेंट ला के हड़तालां कर रहे ने, भुख हड़तालां ते बैठे ने, टैंकियां ते चढ़े हुए ने, नहरां दे विच छालां मार रहे ने, होर जिहड़े ने अपनियां कारवाइयां विचारे कर रहे ने। सो एक पासे तां इह हालात पंजाब दे बने हुए ने, हर वर्ग जिहड़ा हैगा पंजाब दा उह सड़कां दे बैठा है, हड़तालां कर रहा है, पर दूजे पासे जदों असीं देखदे हां जिवें तुसीं कहा है कि लगातार कदे किसे मिनिस्टर दे पोते नूं, कदे किसे दे पुत्तर नूं, कदे किसे दे जिहड़े हैगा जवाई नूं जिहड़ा हैगा इदां दीआं नौकरियां नाल निवाजिया जा रहा है। सो इह गल्लां जिहड़ियां ने आम लोकां नूं इस वेले जिहड़ी हज़म नहीं हो रहीयां कि जिहड़े जिहड़ी सरकार इह कह रही है कि साडा खजाना खाली हो चुक्या है, असीं नौकरियां कित्थों देईए, कित्थों लैके आईए। सो दूजे पासे जदों इह खजाने उहनां दी अपणियां पेंशनां लई हुंदे ने, और जदों उहनां दे अपने धीआं पुत्तर पोतियां दे लई जिहड़े ने नौकरियां दे लई खजाने जदों खोलदे आ उह तां इह पैसा आउंदा कित्थों है। सो इहदा मतलब इही है कि जिहड़ा लोकां दे टैक्सां दा पैसा है, तुहाडा ते मेरा पैसा है, उस पैसे दी जिहड़ी हैगी है ਇਹ ਲੋਕ ਆਪਣੇ ਤਰੀਕੇ ਦੇ ਨਾਲ ਆਪਣੇ ਲਈ ਵਰਤੋਂ ਕਰ ਰਹੇ ਨੇ। ਕਹਿੰਦੇ ਇਹ ਜਿਹੜੀ ਤਰਸ ਦੇ ਆਧਾਰ ਤੇ ਨੌਕਰੀ ਦੇਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ, ਕਹਿੰਦੇ ਜਿਸ ਬੰਦੇ ਨੂੰ ਗੁਰਸ਼ੇਰ ਸਿੰਘ ਜਿਹੜੇ ਜਵਾਈ ਨੇ ਸਾਬਕਾ
माफ करना जिहड़े गुरशेर सिंह जवाई ने मंत्री गुरप्रीत सिंह कांगड़ दे कहिंदे उन्हां दे कोल 35 एकड़ जमीन आ कहिंदे वाही योग ते नाल ही नाल कहिंदे पटियाला दे विच 1000 गज दा रहायशी मकान भी है ते इसे तरह लुधियाणा दे विच 800 गज दे दो रहायशी प्लाट ते एक रहायशी फ्लैट चंडीगढ़ विच है। इस परिवार का कहिंदे एक FCI गोदाम भी है। ਇਹ ਕਿਹੜੇ ਪਾਸੋਂ ਗਰੀਬ ਹੈ, ਇਹ ਕਿਹੜੇ ਪਾਸੋਂ ਤਰਸਯੋਗ ਦੇ ਹਾਲਾਤਾਂ ਦੇ ਵਿੱਚ ਹੈ, ਕਿਸ ਤਰੀਕੇ ਦੇ ਨਾਲ ਇਹਨੂੰ ਤਰਸ ਦੇ ਆਧਾਰ ਤੇ ਜਿਹੜੀ ਨੌਕਰੀ ਦਿੱਤੀ ਜਾ ਸਕਦੀ? ਸੁਖਵਿੰਦਰ ਜੀ, ਇਸ ਵੇਲੇ 6200 ਦੇ ਕਰੀਬ ਤਰਸ ਦੇ ਆਧਾਰ ਤੇ ਲੋਕਾਂ ਨੇ ਅਰਜ਼ੀਆਂ ਲਾਈਆਂ ਹੋਈਆਂ ਨੇ ਕਿ ਸਾਨੂੰ ਨੌਕਰੀਆਂ ਦਿਓ। ਉਹਨਾਂ ਦੇ ਵੀ ਜਿਹੜੇ ਅੱਗੇ ਜਿਹੜੇ ਉਹਨਾਂ ਦੇ ਕੋਈ ਕਿਤੇ ਪਿਤਾ ਕਿਸੇ ਦੀ ਮਾਤਾ ਜੀ ਜਿਹੜੇ ਨੇ ਉਹਨਾਂ ਦੀ ਡੈਥ ਹੋ ਚੁੱਕੀ ਹੈ ਨੌਕਰੀ ਦੇ ਦੌਰਾਨ, ਉਹਨਾਂ ਨੇ ਐਪਲੀਕੇਸ਼ਨ ਲਾਈਆਂ ਹੋਈਆਂ ਨੇ। 6200 ਜਿਹੜੇ ਨੇ ਇਦਾਂ ਦੇ ਜਿਹੜੇ ਲੋਕ ਨੇ, ਸੋ ਮਿਲਿਆ ਕਿਹਨਾਂ ਨੂੰ ਹੈ? ਸਿਰਫ ਬਹੁਤ ਥੋੜੇ ਲੋਕਾਂ ਨੂੰ, ਜਾਂ ਜਿਨ੍ਹਾਂ ਨੂੰ ਨੌਕਰੀ ਵੀ ਮਿਲ ਰਹੀ ਹੈ ਉਹ ਸਿਰਫ ਤੇ ਸਿਰਫ ਪੀਅਨ ਦੀ ਨੌਕਰੀ ਮਿਲ ਰਹੀ ਹੈ। ਯਾਨੀ ਕਿ ਜਿਹੜੀ ਏ ਕਲਾਸ ਨੌਕਰੀ ਹੈ ਉਹ ਸਿਰਫ ਤੇ ਸਿਰਫ ਵੱਡੇ ਲੋਕਾਂ ਨੂੰ ਦਿੱਤੀ ਜਾ ਰਹੀ ਹੈ, ਔਰ ਸਿਰਫ ਤੇ ਸਿਰਫ ਉਹਨਾਂ ਲੋਕਾਂ ਨੂੰ ਦਿੱਤੀ ਜਾ ਰਹੀ ਹੈ ਜਿਹੜੇ ਲੋਕ ਜਿਹੜੇ ਨੇ ਉੱਪਰਲੇ ਸਿਖਰਾਂ ਤੇ ਆਉਂਦੇ ਨੇ। ਜਿਵੇਂ ਤੁਸੀਂ ਦੱਸਿਆ ਅੰਕੜੇ ਦੱਸ ਕੇ ਕਿ ਕਰੋੜਾਂ ਪਤੀ ਨੇ, ਅਰਬਾਂ ਪਤੀ ਲੋਕ ਨੇ ਇਹ, ਔਰ ਅੱਜ ਇਹ ਤਰਸ ਦੇ ਆਧਾਰ ਤੇ ਨੌਕਰੀਆਂ ਮੰਗ ਰਹੇ ਨੇ। ਮੈਨੂੰ ਲੱਗਦਾ ਕਿ ਇਹ ਤਾਂ ਆਪਣੇ ਆਪ ਹੀ ਸ਼ਰਮ ਆਉਣੀ ਚਾਹੀਦੀ ਹੈ ਕਿ ਜਦੋਂ ਤੁਸੀਂ ਤਰਸ ਦੀ ਗੱਲ ਕਰਦੇ ਹੋ, ਤੁਸੀਂ ਇਹ ਕਹਿੰਦੇ ਹੋ ਕਿ ਮੇਰੇ ਪਿਤਾ ਜੀ ਜਿਹੜੇ ਨੇ ਉਹਨਾਂ ਉਹ ਜਿਹੜੇ ਨੇ ਮਤਲਬ ਮਾਰੇ ਗਏ ਸੀਗੇ ਨੌਕਰੀ ਦੇ ਦੌਰਾਨ, ਤਾਂ ਉਸ ਆਧਾਰ ਦੇ ਉੱਤੇ ਮੈਨੂੰ ਉਸੇ ਲੈਵਲ ਦੀ ਨੌਕਰੀ ਦੇ ਦਿਓ। ਇਹ ਮੈਨੂੰ ਲੱਗਦਾ ਹੈ ਕਿ ਲੋਕਾਂ ਨੂੰ ਇਸ ਵੇਲੇ ਹਜ਼ਮ ਨਹੀਂ ਹੋ ਰਹੀ, ਔਰ ਸਰਕਾਰ ਨੂੰ ਵੀ ਇਹ ਗੱਲ ਚਾਹੀਦੀ ਹੈ ਕਿ ਸਰਕਾਰ ਦੀ ਉਸ ਵੇਲੇ ਜਦੋਂ ਫਤਿਹ ਜੰਗ ਬਾਜਵਾ ਹੋਰਾਂ ਦੇ, ਆਪਾਂ ਨੂੰ ਯਾਦ ਹੈ ਕਿ ਉਹਨਾਂ ਦੇ ਬੇਟੇ ਨੂੰ ਸਿੱਧੀ ਪੁਲਿਸ ਦੇ ਵਿੱਚ ਨੌਕਰੀ, ਵੱਡੀ ਨੌਕਰੀ ਦਿੱਤੀ ਜਾਣੀ ਸੀਗੀ। ਉਸ ਵੇਲੇ ਵੀ ਬਹੁਤ ਵੱਡਾ ਰਫੜ ਪਿਆ ਸੀਗਾ, ਉਸ ਵੇਲੇ ਵੀ ਲੋਕ ਜਿਹੜੇ ਸੀਗੇ ਸਾਹਮਣੇ ਆਏ ਸੀਗੇ, ਉਹਨਾਂ ਨੇ ਵੀ ਨਿਰਾਸ਼ਾ ਜ਼ਾਹਿਰ ਕੀਤੀ ਸੀਗੀ। ਪਰ ਇਸ ਵਾਰੀ ਵੀ ਜਿਹੜਾ ਹੈਗਾ ਇਹ ਚੁੱਪ ਚੁਪੀਤੇ ਜਿਹੜੀ ਨੌਕਰੀ ਦਿੱਤੀ ਜਾ ਰਹੀ ਹੈ, ਇਹਦੇ ਵਿੱਚ ਵੀ ਮੈਨੂੰ ਲੱਗਦਾ ਹੈ ਕਿ ਲੋਕਾਂ ਨੇ ਵੀ ਜਿਹੜਾ ਹੈਗਾ ਸਵਾਲ ਖੜੇ ਕਰਨੇ ਆ, ਕਿਉਂਕਿ ਹੁਣ ਬਹੁਤ ਥੋੜਾ ਸਮਾਂ ਰਹਿ ਗਿਆ, ਲਗਭਗ 4 ਜਾਂ 5 ਮਹੀਨੇ ਇਲੈਕਸ਼ਨਾਂ 'ਚ ਰਹਿ ਚੁੱਕੇ ਨੇ। ਸੋ ਇਹਨਾਂ 4-5 ਮਹੀਨਿਆਂ ਦੇ ਵਿੱਚ ਕਿੱਥੇ ਤਾਂ ਸਰਕਾਰਾਂ ਨੂੰ ਇਹ ਚਾਹੀਦਾ ਸੀਗਾ ਕਿ ਜਿਹੜੇ ਲੋਕ ਸੜਕਾਂ ਦੇ ਬੈਠੇ ਨੇ, ਜਿਹੜੇ ਲੋਕ ਪਿਛਲੇ ਲੰਮੇ ਸਮੇਂ ਤੋਂ ਡਾਂਗਾ ਖਾ ਰਹੇ ਨੇ, ਕੁੱਟ ਖਾ ਰਹੇ ਨੇ, ਔਰ ਉਹਨਾਂ ਦੀਆਂ ਮੰਗਾਂ ਨੂੰ ਸੁਣਿਆ ਜਾਣਾ ਚਾਹੀਦਾ ਸੀਗਾ, ਮੰਨਿਆ ਜਾਣਾ ਚਾਹੀਦਾ ਸੀਗਾ, ਉਹਨਾਂ ਨੂੰ ਨੌਕਰੀਆਂ ਜਿਹੜੀਆਂ ਦੇਣੀਆਂ ਚਾਹੀਦੀਆਂ ਸੀ, ਘਰ ਘਰ ਨੌਕਰੀ ਦਾ ਜਿਹੜਾ ਵਾਅਦਾ ਸੀਗਾ ਸਰਕਾਰ ਦਾ ਉਹ ਪੂਰਾ ਕਰਨਾ ਚਾਹੀਦਾ ਸੀਗਾ। ਦੂਜੇ ਪਾਸੇ ਕੰਮ ਹੋ ਰਿਹਾ ਨੌਜਵਾਨ ਕੁੜੀਆਂ ਨੂੰ ਨੌਕਰੀ ਦੇਣ ਦਾ ਕੈਪਟਨ ਅਮਰਿੰਦਰ ਸਿੰਘ ਨੂੰ ਫਾਇਦਾ ਕੁੜੀਆਂ, ਫਾਇਦਾ ਤਾਂ ਸਿਰਫ ਇਹਨਾਂ ਨੂੰ ਹੈ, ਕਿਉਂਕਿ ਇਹ ਜਿਹੜੇ ਲੋਕ ਨੇ ਇਹ ਜਿਹੜੇ ਜਿਹਨਾਂ ਦੇ ਵਿਧਾਇਕਾਂ ਜਾਂ ਮੰਤਰੀਆਂ ਦੇ ਪੁੱਤਰਾਂ ਨੂੰ ਜਿਹਨਾਂ ਦੇ ਨੌਕਰੀ ਦਿੱਤੀ ਜਾ ਰਹੀ ਹੈ, ਇਹ ਮੰਤਰੀ ਦੇ ਵਿਧਾਇਕ ਕਿਤੇ ਹੋਰ ਖੇਮੇ ਦੇ ਵਿੱਚ ਭੱਜ ਨਾ ਜਾਣ। ਇਸੇ ਡਰੋਂ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਕੁਰਸੀ ਬਚਾਉਣ ਦੇ ਲਈ ਇਹਨਾਂ ਦੇ ਧੀਆਂ ਪੁੱਤਾਂ ਨੂੰ ਤੇ ਜਵਾਈਆਂ ਨੂੰ ਜਿਹੜੀ ਕੁਰਸੀ ਦਿੱਤੀ ਜਾ ਰਹੀ ਹੈ, ਇਹ ਕੋਈ ਹੋਰ ਮਾਮਲੇ ਜਿਹੜੀ ਦਿੱਤੀ ਜਾ ਰਹੀ। ਜੇ ਇਹਨਾਂ ਦਾ ਵੀ ਫਾਇਦਾ ਹੁੰਦਾ ਸ਼ਾਇਦ ਇਹਨਾਂ ਨੂੰ, ਤਾਂ ਇਹ ਇਹਨਾਂ ਨੂੰ ਵੀ ਦੇ ਦਿੰਦੇ। ਪਰ ਕੈਪਟਨ ਅਮਰਿੰਦਰ ਸਿੰਘ ਨੂੰ ਸਹੀ ਤਰੀਕੇ ਦੇ ਨਾਲ ਸੋਚਣਾ ਚਾਹੀਦਾ ਹੈ ਕਿ ਅਸਲੀ ਫਾਇਦਾ ਨੌਕਰੀ ਦੇਣ ਦਾ, ਇਹਨਾਂ ਨੂੰ ਵੀ ਫਾਇਦਾ ਜਿਹੜੇ ਵਿਚਾਰੇ ਟੈਂਕੀਆਂ ਦੇ ਜਿਹੜੇ ਫਿਰਦੇ, ਕਿਉਂਕਿ ਵੋਟਾਂ ਤਾਂ ਇਹਨਾਂ ਨੇ ਪਾਉਣੀਆਂ ਨਾ। ਜੀ ਜੀ ਸੁਖਵਿੰਦਰ ਜੀ, ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ 4 ਮਹੀਨਿਆਂ ਲਈ ਫਾਇਦਾ ਹੋ ਸਕਦਾ ਹੈ ਕੈਪਟਨ ਅਮਰਿੰਦਰ ਸਿੰਘ ਨੂੰ, ਉਹਨਾਂ ਦੀ ਸੱਤਾ, ਉਹਨਾਂ ਦੀ ਕੁਰਸੀ ਜਿਹੜੀ ਹੈ ਬਚ ਸਕਦੀ ਹੈ, ਆਪਾਂ ਮੰਨ ਲਿਆ। ਪਰ ਜੇਕਰ 4 ਮਹੀਨਿਆਂ ਤੋਂ ਬਾਅਦ 22 ਦੇ ਵਿੱਚ ਜਦੋਂ ਚੋਣਾਂ ਐਲਾਨ ਹੋਣਗੀਆਂ, ਤਾਂ ਲੋਕਾਂ ਇਹਨਾਂ ਲੋਕਾਂ ਤੋਂ ਹੀ ਵੋਟਾਂ, ਜਿਵੇਂ ਤੁਸੀਂ ਕਹਿ ਰਹੇ ਹੋ, ਵੋਟਾਂ ਕਿੱਥੋਂ ਲੈਣਗੇ ਇਹ? ਵੋਟਾਂ ਤਾਂ ਇਹਨਾਂ ਲੋਕਾਂ ਕੋਲ ਜਾਣਾ ਪਏਗਾ ਲੈਣ ਦੇ ਲਈ। ਸੋ ਇਸ ਕਰਕੇ ਜੇ ਆਪਾਂ ਕਹੀਏ ਕਿ 4 ਮਹੀਨਿਆਂ ਦੀ ਖਾਤਰ ਤੁਸੀਂ ਇਦਾਂ ਦੇ ਜਿਹੜੇ ਨੇ ਇਦਾਂ ਦੇ ਕੰਮ ਕਰ ਰਹੇ ਹੋ, ਇਦਾਂ ਦੀਆਂ ਨੌਕਰੀਆਂ ਦੇ ਰਹੇ ਹੋ ਆਪਣਾ ਆਪਣੀ ਸੱਤਾ ਨੂੰ ਬਚਾਉਣ ਦੇ ਲਈ, ਆਪਣੀ ਕੁਰਸੀ ਨੂੰ ਬਚਾਉਣ ਦੇ ਲਈ, ਪਰ ਆਖਿਰ ਨੂੰ ਤੁਸੀਂ ਜਦੋਂ ਇਹਨਾਂ ਲੋਕਾਂ 'ਚ ਜਾਓਗੇ, ਜਿਹਨਾਂ ਲੋਕਾਂ ਨੂੰ ਤੁਸੀਂ ਕੁੱਟ ਰਹੇ ਹੋ, ਜਿਹਨਾਂ ਲੋਕਾਂ ਨੂੰ ਤੁਸੀਂ ਪਿਛਲੇ ਲੰਮੇ ਸਮੇਂ ਤੋਂ ਸੜਕਾਂ ਦੇ ਬਿਠਾਇਆ ਹੋਇਆ, ਮਜਬੂਰ ਕੀਤਾ ਜਿਹਨਾਂ ਲੋਕਾਂ ਨੂੰ ਤੁਸੀਂ ਹੜਤਾਲਾਂ ਕਰਨ ਦੇ ਲਈ, ਉਹਨਾਂ ਲੋਕਾਂ ਨੇ ਹੀ ਤੁਹਾਨੂੰ ਵੋਟਾਂ ਪਾਉਣੀਆਂ ਨੇ। ਸੋ ਜੇਕਰ ਤੁਸੀਂ ਆਪਣੀ 22 ਦੇ ਵਿੱਚ ਕੋਈ ਦੁਬਾਰਾ ਇਹ ਚਾਹੁੰਦੇ ਹੋ ਕਿ ਮੇਰਾ ਚਿਹਰਾ ਹੋਵੇ, ਮੈਂ ਮੁੱਖ ਮੰਤਰੀ ਦੇ ਲਈ ਦੁਬਾਰਾ ਨਾਮਜ਼ਦ ਹੋਵਾਂ, ਤਾਂ ਲਾਜ਼ਮੀ ਤੌਰ ਤੇ ਤੁਹਾਨੂੰ ਉਹਨਾਂ ਵਾਅਦਿਆਂ ਨੂੰ ਪੂਰਾ ਕਰਨਾ ਪਏਗਾ, ਜਿਹਨਾਂ ਵਾਅਦਿਆਂ ਨੂੰ ਤੁਸੀਂ ਕਿਹਾ ਸੀਗਾ ਕਿ ਮੈਂ ਘਰ ਘਰ ਨੌਕਰੀ, ਜਿਹੜੇ ਫਾਰਮ ਭਰਾਏ ਗਏ ਸੀਗੇ, ਜਿਹੜੇ ਸਰਟੀਫਿਕੇਟ ਵੰਡੇ ਗਏ ਸੀਗੇ, ਉਹਨਾਂ ਨੌਕਰੀਆਂ ਦੇ ਉੱਤੇ, ਯਾਨੀ ਕਿ ਪੱਕੀਆਂ ਨੌਕਰੀਆਂ ਜਿਹੜੀਆਂ ਨੇ, ਸਰਕਾਰੀ ਨੌਕਰੀਆਂ ਦਾ ਤੁਸੀਂ ਵਾਅਦਾ ਕੀਤਾ ਸੀਗਾ, ਉਹ ਨੌਕਰੀਆਂ ਤੁਸੀਂ ਦਿਓ। ਔਰ ਵੱਡੀ ਗੱਲ ਇਹ ਹੈ ਸੁਖਿੰਦਰ ਜੀ ਕਿ ਲਗਾਤਾਰ ਜਿਹੜੇ ਨੇ ਇਹ ਜਿਹੜੇ ਸਾਡੇ ਅਧਿਆਪਕ ਜਾਂ ਹੋਰ ਜਿਹੜੇ ਲੋਕ, ਚਾਹੇ ਡਾਕਟਰ ਹੋਣ, ਚਾਹੇ ਨਰਸਾਂ ਹੋਣ, ਚਾਹੇ ਹੋਰ ਵੱਖ ਵੱਖ ਵਰਗਾਂ ਦੇ ਲੋਕ ਹੋਣ, ਇਹਨਾਂ ਦੀ ਇਹ ਨਹੀਂ ਕਿ ਕੁਆਲੀਫਿਕੇਸ਼ਨ ਘੱਟ ਹੈ, ਇਹ ਲੋੜ ਨਾਲੋਂ ਵੱਧ ਕੁਆਲੀਫਿਕੇਸ਼ਨ ਜਿਹੜੀ ਹੈਗੀ ਹੈ ਜ਼ਿਆਦਾ ਦੇ ਉੱਤੇ ਜਿਹੜਾ ਹੈਗਾ ਕੰਮ ਕਰ ਰਹੇ ਨੇ।
ਸੋ ਇਸ ਕਰਕੇ ਆਪਣੀ ਇਹਨਾਂ ਦੀਆਂ ਕੁਆਲੀਫਿਕੇਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ, ਨਾ ਕਿ ਇਹਨਾਂ ਨੌਕਰੀਆਂ ਦੇ ਉੱਤੇ ਸਿਆਸਤ ਹੋਣੀ ਚਾਹੀਦੀ ਹੈ। ਔਰ ਜੇਕਰ ਸਿਆਸਤ ਹੋਏਗੀ ਤੁਸੀਂ ਇੱਕ ਅੱਧੇ ਬੰਦੇ ਨੂੰ ਦੇ ਦੋਗੇ, ਜ਼ਰੂਰ ਦੇ ਦੋਗੇ, ਦੋ ਚਾਰ ਨੌਕਰੀਆਂ ਦੇ ਦੋਗੇ, ਪਰ ਆਮ ਲੋਕ ਜਿਹੜੇ ਨੇ ਇਸ ਵੇਲੇ ਨੌਕਰੀਆਂ ਦੇ ਕਰਕੇ ਤਰ੍ਹਾਂ ਤਰ੍ਹਾਂ ਕਰ ਰਹੇ ਨੇ, ਉਹ ਸੜਕਾਂ ਦੇ ਬੈਠੇ ਨੇ, ਕੁੱਟ ਖਾਣ ਲਈ ਮਜਬੂਰ ਨੇ, ਉਹਨਾਂ ਨੂੰ ਨੌਕਰੀਆਂ ਜਿਹੜੀਆਂ ਦੇਣੀਆਂ ਬਣਦੀਆਂ ਨੇ, ਤਾਂ ਹੀ ਤੁਹਾਡੀ ਬਾਈ ਦੇ ਵਿੱਚ ਜਿਹੜੀ ਹੈਗੀ ਆ ਲੋਕ ਤੁਹਾਨੂੰ ਵੋਟਾਂ ਪਾਉਣ ਦੇ ਲਈ ਆ ਸਕਦੇ ਆ। ਜੇਕਰ ਇਹ ਨਹੀਂ ਹੁੰਦਾ ਤਾਂ ਲਾਜ਼ਮੀ ਤੌਰ ਤੇ ਬਾਈ ਦੇ ਵਿੱਚ ਬਹੁਤ ਵੱਡਾ ਸੰਕਟ ਜਿਹੜਾ ਹੈਗਾ ਖੜਾ ਹੋ ਸਕਦਾ ਹੈ, ਕਿਉਂਕਿ ਕੈਪਟਨ ਸਾਹਿਬ ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀਗੇ। ਇਕੱਲਾ ਨੌਕਰੀਆਂ ਦਾ ਇਕੱਲਾ ਵਾਅਦਾ ਨਹੀਂ ਹੈ, ਹੋਰ ਬਹੁਤ ਵੱਡੇ ਵੱਡੇ ਵਾਅਦੇ ਜਿਹੜੇ ਨੇ ਉਹ ਕੈਪਟਨ ਸਾਹਿਬ ਨੇ ਕੀਤੇ ਸੀਗੇ। ਇਸ ਕਰਕੇ ਮੈਂ ਇਹ ਕਹਾਂਗਾ ਕੈਪਟਨ ਸਾਹਿਬ ਨੂੰ ਕਿ ਇਦਾਂ ਦੀਆਂ ਜਿਹੜੀਆਂ ਨੇ ਸਿਆਸਤ ਨੂੰ ਛੱਡ ਕੇ, ਸਿਆਸਤ ਤੋਂ ਉੱਪਰ ਉੱਠ ਕੇ ਆਮ ਲੋਕਾਂ ਨੂੰ ਨੌਕਰੀਆਂ ਦੇਣੀਆਂ ਬਣਦੀਆਂ ਨੇ, ਤਾਂ ਹੀ ਪੰਜਾਬ ਦਾ ਭਲਾ ਹੈ, ਤਾਂ ਹੀ ਪੰਜਾਬ ਜਿਹੜਾ ਹੈਗਾ ਖੁਸ਼ਹਾਲ ਹੋ ਸਕੇਗਾ। ਜਿਸ ਪੰਜਾਬ ਦੀ ਤਰੱਕੀ ਦੀ ਗੱਲ ਕਰਦੇ ਆ, ਉਹ ਤਰੱਕੀ ਤਾਂ ਹੀ ਹੋਏਗੀ ਜੇਕਰ ਪੰਜਾਬ ਦੇ ਲੋਕਾਂ ਨੂੰ ਨੌਕਰੀਆਂ ਮਿਲਣਗੀਆਂ, ਲੋਕਾਂ ਦੀਆਂ ਜੇਬਾਂ ਦੇ ਵਿੱਚ ਪੈਸਾ ਜਾਏਗਾ, ਤਾਂ ਹੀ ਉਹ ਖਰਚਣ ਲਈ ਜਿਹੜਾ ਹੈਗਾ ਆਉਣਗੇ। ਸੋ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਕੈਪਟਨ ਸਾਹਿਬ ਨੂੰ ਆਪਣੇ ਵਾਅਦੇ ਜਿਹੜੇ ਨੇ ਉਹ ਭੁੱਲਣੇ ਨਹੀਂ ਚਾਹੀਦੇ, ਔਰ ਉਹ ਵਾਅਦੇ ਯਾਦ ਹੋਣੇ ਚਾਹੀਦੇ ਨੇ। ਸੁਖਵਿੰਦਰ ਜੀ ਬਿਲਕੁਲ। ਤਾਂ ਦੂਜੇ ਪਾਸੇ ਪੰਜਾਬ ਕਾਂਗਰਸ ਦੇ ਆਪਸੀ ਕਲੇਸ਼ ਨੂੰ ਦੇਖਦੇ ਆ, ਕਹਿੰਦੇ ਹਰੀਸ਼ ਰਾਵਤ ਨੇ ਹੁਣ ਹਾਈਕਮਾਨ ਨੂੰ ਕਹਿੰਦੇ ਬੇਨਤੀ ਕੀਤੀ ਹੈ ਕਿ ਭਾਈ ਤੁਸੀਂ ਹੀ ਇਹ ਜਿਹੜਾ ਮਾਮਲਾ, ਇਹ ਜਿਹੜਾ ਕਲੇਸ਼ ਆ ਸੁਲਝਾਓ। ਇੱਕ ਤਰੀਕੇ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਹਰੀਸ਼ ਰਾਵਤ ਨੂੰ ਬੇਸ਼ੱਕ ਉਹਨਾਂ ਦੇ ਵੱਲੋਂ ਇੱਥੇ ਭੇਜਿਆ ਜਾਂਦਾ ਭਾਈ ਨੂੰ ਸੁਲਝਾ ਕੇ, ਉਹ ਤਾਂ ਹਰੀਸ਼ ਰਾਵਤ ਇੱਥੇ ਕੋਈ ਨਾ ਕੋਈ ਪੁੱਟਾ ਸਿੱਧਾ ਬਿਆਨ ਦੇ ਕੇ ਉਸ ਕਲੇਸ਼ ਨੂੰ ਹੋਰ ਵੀ ਜਿਹੜਾ ਵਿਵਾਦਮਈ ਬਣਾ ਦਿੰਦੇ ਆ ਤੇ ਖੁਦ ਵੀ ਵਿਵਾਦਾਂ ਦੇ ਵਿੱਚ ਘਿਰ ਜਾਂਦੇ ਆ। ਤੇ ਹੁਣ ਇੱਕ ਵਾਰ ਫਿਰ ਤੋਂ ਉਹਨਾਂ ਨੂੰ ਜਦੋਂ ਕਿਹਾ ਗਿਆ ਕਿ ਭਾਈ ਤੁਸੀਂ ਉੱਥੇ ਜਾਓ, ਤੇ ਕਹਿੰਦੇ ਹਰੀਸ਼ ਰਾਵਤ ਨੇ ਉੱਥੇ ਬੇਨਤੀ ਕੀਤੀ ਹੈ ਕਿ ਭਾਈ ਤੁਸੀਂ ਖੁਦ ਇੰਟਰਫੇਰੈਂਸ ਕਰਕੇ ਇਸ ਮਾਮਲੇ ਨੂੰ ਸੁਲਝਾਓ। ਇੱਕ ਤਰੀਕੇ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਹਰੀਸ਼ ਰਾਵਤ ਨੇ ਜਿਹੜੇ ਆ ਉਹ ਹੱਥ ਖੜੇ ਕਰਤੇ ਕਿ ਭਾਈ ਮੇਰੇ ਆਪਸ ਦੀ ਗੱਲ ਨਹੀਂ ਰਹੀ। ਬਿਲਕੁਲ, ਤੁਸੀਂ ਦੇਖੋਗੇ ਕਿ ਹਰੀਸ਼ ਰਾਵਤ ਜੀ ਵੀ ਹੱਥ ਖੜੇ ਕਰ ਰਹੇ ਨੇ, ਉਧਰੋਂ ਜਿਹੜੇ ਪੰਜਾਬ ਦੇ ਵਿਧਾਇਕ ਨੇ ਉਹ ਵੀ ਕਹਿ ਰਹੇ ਨੇ ਕਿ ਕੋਈ ਦੋ ਹੋਰ ਜਿਹੜੇ ਨਵੇਂ ਬੰਦੇ ਆ, ਦੋ ਅਬਜ਼ਰਵਰ ਭੇਜੋ। ਉਹਨਾਂ ਦਾ ਮਤਲਬ ਕੀ ਹੈ? ਇਹਦਾ ਮਤਲਬ ਇਹੀ ਹੈ ਕਿ ਹਰੀਸ਼ ਰਾਵਤ ਤੋਂ ਸਾਰਾ ਮਸਲਾ ਜਿਹੜਾ ਹੈਗਾ ਨਾ ਠੀਕ ਨਹੀਂ ਹੋ ਰਿਹਾ। ਔਰ ਪਿਛਲੇ ਲੰਮੇ ਸਮੇਂ ਤੋਂ, ਲਗਭਗ ਆਪਾਂ ਸਾਲ ਡੇਢ ਸਾਲ ਤੋਂ ਦੇਖ ਰਹੇ ਹਾਂ ਕਿ ਹਰੀਸ਼ ਰਾਵਤ ਜੀ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ, ਪਰ ਆਪਾਂ ਨੂੰ ਵੀ ਪਤਾ ਹੈ ਕਿ ਉਹ ਮਸਲਾ ਸਗੋਂ ਸੁਲਝਣ ਦੀ ਬਜਾਏ ਹੋਰ ਉਲਝਦਾ ਨਜ਼ਰ ਆ ਰਿਹਾ, ਔਰ ਲਗਾਤਾਰ ਇਹ ਉਲਝਦਾ ਹੀ ਜਾ ਰਿਹਾ। ਸੋ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹੀ ਹੈ ਕਿ ਹਰੀਸ਼ ਰਾਵਤ ਜੀ ਜਿਹੜੇ ਨੇ ਉਹ ਕੋਈ ਨਾ ਕੋਈ, ਜਿਵੇਂ ਤੁਸੀਂ ਵੀ ਕਿਹਾ ਕਿ ਪਿਛਲੇ ਵਾਰੀ ਤਾਂ ਉਹਨਾਂ ਦਾ ਬਿਆਨ ਜਿਹੜਾ ਸੀਗਾ ਉਹ ਬਿਆਨ ਦੇ ਉੱਤੇ ਹੀ ਉਹਨਾਂ ਨੂੰ ਮਾਫੀ ਮੰਗਣੀ ਪੈ ਗਈ ਸੀਗੀ। ਸੋ ਕਹਿਣ ਦਾ ਮਤਲਬ ਇਹੀ ਹੈ ਕਿ ਹਰੀਸ਼ ਰਾਵਤ ਜੀ ਨੂੰ ਉੱਤਰਾਖੰਡ ਦੇ ਵਿੱਚ ਆਪਣੀ ਜਿਹੜੀ ਕੁਰਸੀ ਹੈ ਉਹ ਬਚਾਉਣੀ ਚਾਹੀਦੀ ਹੈ, ਉਹਨਾਂ ਦੀ ਕੁਰਸੀ ਜਿਹੜੀ ਹੈਗੀ ਆ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਵੀ ਲੱਗਦਾ ਹੈ ਕਿ ਉੱਤਰਾਖੰਡ ਦੇ ਵਿੱਚ ਜੇਕਰ ਮੈਂ ਪੰਜਾਬ ਦੇ ਵਿੱਚ ਜਾਣਾ ਤਾਂ ਇੱਧਰੋਂ ਮੇਰੀ ਕੁਰਸੀ ਦਾ ਜਿਹੜਾ ਹੈਗਾ ਦਾਅਵੇਦਾਰੀ ਉਹ ਖਤਮ ਹੋ ਜਾਂਦੀ ਹੈ। ਸੋ ਇਸ ਕਰਕੇ ਹਰੀਸ਼ ਰਾਵਤ ਦੀ ਜਗ੍ਹਾ ਮੈਨੂੰ ਲੱਗਦਾ ਕਿ ਚੰਗੇ ਜਿਹੜੇ ਦੋ ਅਬਜ਼ਰਵਰ ਦੀ ਮੰਗ ਕੀਤੀ ਆ ਵਿਧਾਇਕਾਂ ਨੇ, ਤਾਂ ਉਹ ਅਬਜ਼ਰਵਰ ਜਿਹੜੇ ਨੇ ਉਹ ਭੇਜਣੇ ਚਾਹੀਦੇ ਨੇ। ਔਰ ਦੂਸਰੀ ਗੱਲ, ਮੈਨੂੰ ਇਹ ਲੱਗਦਾ ਹੈ ਕਿ ਹਾਈ ਕਮਾਂਡ ਨੂੰ ਇਸ ਵੇਲੇ ਬੀਜੇਪੀ ਤੋਂ ਸਿੱਖਣ ਦੀ ਲੋੜ ਹੈ। ਬੀਜੇਪੀ ਨੇ ਜਿਵੇਂ ਗੁਜਰਾਤ ਦੇ ਵਿੱਚ ਪੂਰੇ ਦਾ ਪੂਰਾ ਸਿਸਟਮ ਜਿਹੜਾ ਹੈਗਾ ਬਦਲ ਕੇ ਰੱਖਤਾ, ਮੁੱਖ ਮੰਤਰੀ ਤੋਂ ਲੈ ਕੇ ਥੱਲੇ ਤੱਕ ਉਹਨਾਂ ਨੇ ਸਾਰੇ ਮਿਨਿਸਟਰ ਤੱਕ ਬਦਲ ਕੇ ਰੱਖਤੇ। ਸੋ ਇਸੇ ਤਰ੍ਹਾਂ ਬਾਕੀ ਸਟੇਟਾਂ ਦੇ ਵਿੱਚ ਬੀਜੇਪੀ ਜਿਹੜੀ ਹੈਗੀ ਹੈ ਮੁੱਖ ਮੰਤਰੀ ਦਾ ਚਿਹਰਾ ਬਦਲ ਰਹੀ ਹੈ। ਸੋ ਲਗਾਤਾਰ ਜਿਹੜੀ ਆਪਾਂ ਦੇਖ ਰਹੇ ਹਾਂ ਕਿ ਉਸ ਨੂੰ ਕਾਮਯਾਬੀ ਇਸ ਲਈ ਮਿਲ ਰਹੀ ਹੈ ਕਿ ਜਦੋਂ ਵੀ ਕਿਸੇ ਮੁੱਖ ਮੰਤਰੀ ਦੇ ਖਿਲਾਫ ਜਾਂ ਮੰਤਰੀ ਦੇ ਖਿਲਾਫ ਕੋਈ ਸ਼ਿਕਾਇਤ ਮਿਲਦੀ ਹੈ ਉਹ ਨਾਲ ਦੀ ਨਾਲ 2 ਮਿੰਟ ਨਹੀਂ ਲਾਉਂਦੀ, ਉਹਨਾਂ ਨੂੰ ਬਦਲ ਕੇ ਪਰੇ ਕਰਦੀ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਬੀਜੇਪੀ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ ਕਾਂਗਰਸ ਨੂੰ, ਔਰ ਕਾਂਗਰਸ ਨੇ ਨੂੰ ਚਾਹੀਦਾ ਹੈ ਕਿ ਉਹੀ ਮਾਡਲ, ਹਰ ਖਾਸ ਤੌਰ 'ਤੇ ਹਾਈ ਕਮਾਂਡ ਨੂੰ, ਕਿ ਜਿਹੜੇ ਮਾਡਲ ਦੇ ਉੱਤੇ ਬੀਜੇਪੀ ਚੱਲ ਰਹੀ ਹੈ ਉਸੇ ਮਾਡਲ ਦੇ ਉੱਤੇ ਕਾਂਗਰਸ ਨੂੰ ਵੀ ਚੱਲਣਾ ਚਾਹੀਦਾ, ਕਿਉਂਕਿ ਹੁਣ ਸਮਾਂ ਬਹੁਤ ਘੱਟ ਰਹਿ ਗਿਆ। ਹੁਣ ਵੀ ਅਜੇ ਮੌਕਾ ਹੈ ਕਿ ਜੇਕਰ ਹਾਈ ਕਮਾਂਡ ਕਾਂਗਰਸ ਦੀ ਸਾਰਾ ਚਿਹਰਾ ਬਦਲ ਦੇਗੀ, ਨਵੇਂ ਬੰਦੇ ਲੈ ਕੇ ਆਏਗੀ ਅੱਗੇ, ਤਾਂ ਲਾਜ਼ਮੀ ਤੌਰ 'ਤੇ ਉਹਨੂੰ ਫਾਇਦਾ ਹੋ ਸਕਦਾ ਹੈ। ਸੋ ਮੈਂ ਕਹਿਣਾ ਚਾਹੁੰਦਾ ਕਿ ਅਬਜ਼ਰਵਰਾਂ ਦੀ ਬਜਾਏ, ਕਿ ਕਦੇ ਹਰੀਸ਼ ਰਾਵਤ ਨੂੰ ਸੱਦਣ ਦੀ ਬਜਾਏ ਪੂਰੇ ਦੇ ਪੂਰਾ ਮੰਤਰੀ ਮੰਡਲ ਜਿਹੜਾ ਹੈਗਾ ਬਦਲ ਕੇ ਇੱਕ ਨਵਾਂ ਜਿਹੜਾ ਹੈਗਾ ਲੋਕਾਂ ਨੂੰ ਨਵੇਂ ਚਿਹਰੇ ਦਿਖਾਏ ਜਾ ਸਕਦੇ ਆ, ਤਾਂ ਕਿ ਉਹਨਾਂ ਨਵੇਂ ਚਿਹਰਿਆਂ ਦੇ ਰਾਹੀਂ ਅਗਲੀਆਂ 22 ਦੀਆਂ ਚੋਣਾਂ ਜਿੱਤੀਆਂ ਜਾ ਸਕਦੀਆਂ ਨੇ। ਸੋ ਇਹੀ ਮੈਨੂੰ ਲੱਗਦਾ ਹੈ ਕਿ ਬਾਰ ਬਾਰ ਅਬਜ਼ਰਵਰ ਬੁਲਾਉਂਦੇ ਹੋ ਤੁਸੀਂ, ਹਰੀਸ਼ ਰਾਵਤ ਜੀ ਨੂੰ ਸੱਦਾ ਦਿੰਦੇ ਹੋ, ਉਹਨਾਂ ਨੂੰ ਜਿਹੜਾ ਹੈਗਾ ਆਪਣਾ ਕੰਮ ਛਡਾਉਂਦੇ ਹੋ ਉਹਨਾਂ ਦਾ, ਕਿਉਂਕਿ ਇਸ ਵੇਲੇ ਉੱਥੇ ਵੀ ਉੱਤਰਾਖੰਡ ਦੇ ਵਿੱਚ ਵੀ ਜਿਹੜਾ ਹੈਗਾ ਪੂਰੇ ਦਾ ਪੂਰਾ ਜਿਹੜਾ ਹੈਗਾ ਚੋਣਾਂ ਦਾ ਮਸਲਾ ਭਖਿਆ ਹੋਇਆ। ਸੋ ਉਸ ਭਖੇ ਹੋਏ ਅਖਾੜੇ ਨੂੰ ਛੱਡ ਕੇ ਆਉਣਾ ਮੈਨੂੰ ਲੱਗਦਾ ਕਿ ਹਰੀਸ਼ ਰਾਵਤ ਨੂੰ ਬਹੁਤ ਔਖਾ ਹੈ। ਸੋ ਇਸ ਕਰਕੇ ਉਹਨਾਂ ਨੂੰ ਤੁਸੀਂ ਤਕਲੀਫ ਨਾ ਦਿਓ, ਸਗੋਂ
बीजेपी वाला मॉडल जिहड़ा हैगा अपनाओ और सारे दी सारा जिहड़ा हैगा ढांचा चेंज करो तां कि लोकां दा विश्वास जिहड़ा हैगा कांग्रेस दे उत्ते आवे और लोकां नूं इह लगे कि नवें चेहरे जिहड़े ने उह आ रहे ने और जेकर नवें चेहरे आउंदे ने तां इह मसला जिहड़ा हैगा हल हो सकदा। सुखविंदर जी बिल्कुल, ਆਪਾਂ ਅਗਲੀ ਖਬਰ ਦੀ ਗੱਲਬਾਤ ਕਰੀਏ। ਜਿਸ ਤਰੀਕੇ ਦੇ ਨਾਲ ਵਿਧਾਇਕਾਂ ਦੀ ਲਗਾਤਾਰ ਨਾਰਾਜ਼ਗੀ ਹੈ, ਜਿਸ ਕਲੇਸ਼ ਦੀ ਆਪਾਂ ਗੱਲ ਕਰ ਰਹੇ ਹਾਂ, ਤੇ ਵਿਧਾਇਕਾਂ ਦੇ ਵਿੱਚ ਨਾਰਾਜ਼ਗੀ ਇਹ ਵੀ ਸੀ ਕਿ ਭਾਈ ਸਾਡੀ ਅਫਸਰਸ਼ਾਹੀ ਜਿਹੜੀ ਆ ਉਹ ਸੁਣਦੀ ਨਹੀਂ। ਹੁਣ ਕਾਂਗਰਸ ਦੇ ਜਿਹੜੇ ਵਿਧਾਇਕ ਨੇ ਅੰਗਦ ਸਿੰਘ ਨਵਾਂ ਸ਼ਹਿਰ ਤੋਂ, ਉਹਨਾਂ ਨੇ ਵੀ SSP ਦਫ਼ਤਰ ਦੇ ਬਾਹਰ ਧਰਨਾ ਲਾ ਦਿੱਤਾ। SSP ਦੇ ਇੱਥੋਂ ਤੱਕ ਇਲਜ਼ਾਮ ਲਗਾ ਦਿੱਤੇ ਕਿ ਭਾਈ ਇਹ ਸਾਡੀ ਸੁਣਦਾ ਨਹੀਂ, ਇਹ ਕਾਂਗਰਸੀਆਂ ਦੇ ਰਾਜ ਦੇ ਵਿੱਚ ਕਾਂਗਰਸੀਆਂ ਨਾਲ ਹੀ ਕਹਿੰਦੇ ਧੱਕੇਸ਼ਾਹੀ ਕਰ ਰਿਹਾ ਤੇ ਇਹਨੂੰ ਆਪ ਦੇ ਵਿੱਚ ਸ਼ਾਮਿਲ ਹੋ ਜਾਣਾ ਚਾਹੀਦਾ ਹੈ ਕੁੰਵਰ ਵਿਜੇ ਪ੍ਰਤਾਪ ਦੇ ਵਾਂਗੂ ਕੁਰਸੀ ਛੱਡ ਕੇ, ਜੇਕਰ ਇਹਨੂੰ ਆਪ ਦਾ ਇੰਨਾ ਹੀ ਮੂੰਹ ਆ। ਦਿਲਚਸਪ ਗੱਲ ਇਹ ਵੀ ਹੈ ਕਿ ਇੱਕ ਕਾਂਗਰਸ ਦੀ ਸਰਕਾਰ ਦੇ ਵਿੱਚ ਇੱਕ ਕਾਂਗਰਸ ਦਾ ਜਿਹੜਾ ਵਿਧਾਇਕ ਉਹੀ ਧਰਨੇ ਦੇ ਵਿੱਚ ਬੈਠਾ ਹੈ। ਜੇਕਰ ਕਿਸੇ ਵਿਧਾਇਕ ਦੀ ਹੀ ਸੁਣੀ ਨਹੀਂ ਜਾਂਦੀ ਤਾਂ ਫਿਰ ਆਮ ਲੋਕਾਂ ਦੀ ਕਿੱਥੇ ਸੁਣੀ ਜਾਂਦੀ ਹੋਊ। ਇੱਥੇ ਵਿਧਾਇਕ ਨੇ ਆਪਣੀ ਹੀ ਸਰਕਾਰ ਦੇ ਉੱਪਰ ਸਵਾਲ ਖੜੇ ਕਰ ਦਿੱਤੇ ਨੇ। ਤਾਂ ਦੂਜੇ ਪਾਸੇ ਦਿਲਚਸਪ ਗੱਲ ਇਹ ਹੈ ਕਿ ਜਿਸ SSP ਦੇ ਖਿਲਾਫ ਇਸ ਕਾਂਗਰਸੀ ਵਿਧਾਇਕ ਅੰਗਦ ਸਿੰਘ ਦੇ ਵੱਲੋਂ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ ਕਾਂਗਰਸੀਆਂ ਦੇ ਨਾਲ ਧੱਕੇਸ਼ਾਹੀ ਕਰਨ ਦੇ, ਤੇ ਸ਼ਹਿ ਜਿਹੜੀ ਹੈ ਉਹਨਾਂ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਦੀ ਆ, ਉਹ SSP ਹਰਮਨਵੀਰ ਸਿੰਘ ਗਿੱਲ ਖਡੂਰ ਸਾਹਿਬ ਤੋਂ ਕਾਂਗਰਸ ਦੇ MP ਜਸਵੀਰ ਗਿੱਲ ਡਿੰਪਾ ਦਾ ਸਗਾ ਭਰਾ ਹੈ, ਤੇ ਕਿਵੇਂ ਦੇਖਦੇ ਹੋ ਇਸ ਪੂਰੇ ਮਾਮਲੇ ਨੂੰ? ਜਿਸ ਤਰੀਕੇ ਦੇ ਨਾਲ ਕਾਂਗਰਸੀ ਵਿਧਾਇਕ ਦੇ ਵੱਲੋਂ ਕਾਂਗਰਸੀ MP ਦੇ ਸਕੇ ਭਰਾ ਦੇ ਉੱਪਰ ਇਸ ਤਰੀਕੇ ਦੇ ਗੰਭੀਰ ਇਲਜ਼ਾਮ ਲਗਾਉਣਾ, ਤੇ ਖਾਸ ਕਰਕੇ ਆਪਣੇ ਹੀ ਰਾਜ ਦੇ ਅੰਦਰ ਇੱਕ ਕਾਂਗਰਸੀ ਵਿਧਾਇਕ ਦਾ ਧਰਨੇ ਤੇ ਬੈਠਣਾ। ਸੁਖਵਿੰਦਰ ਜੀ, ਇਸ ਵੇਲੇ ਪਿਛਲੇ ਲਗਭਗ 4.5 ਸਾਲ ਤੋਂ ਲਗਾਤਾਰ ਕਾਂਗਰਸ ਦੀ ਸਰਕਾਰ ਚੱਲ ਰਹੀ ਹੈ ਔਰ ਕਾਂਗਰਸ ਦੀ ਸਰਕਾਰ ਚੱਲਦਿਆਂ ਹੀ ਸਾਰੇ ਬਹੁਤੇ ਵਿਧਾਇਕ ਇਹ ਕਹਿ ਰਹੇ ਨੇ ਕਿ ਸਾਡੀ ਅਫਸਰਸ਼ਾਹੀ ਸੁਣ ਨਹੀਂ ਰਹੀ। ਸੋ ਸਵਾਲ ਪੈਦਾ ਹੁੰਦਾ ਹੈ ਕਿ ਜੇਕਰ ਅਫਸਰਸ਼ਾਹੀ ਸੁਣ ਨਹੀਂ ਰਹੀ ਤਾਂ ਤੁਸੀਂ ਧਰਨੇ ਲਾਉਣ ਦੀ ਬਜਾਏ ਤੁਸੀਂ ਮੁੱਖ ਮੰਤਰੀ ਦੇ ਉੱਤੇ ਕਿਉਂ ਸਵਾਲ ਨਹੀਂ ਚੁੱਕਦੇ? ਤੁਸੀਂ ਗ੍ਰਹਿ ਮੰਤਰੀ ਦੇ ਉੱਤੇ ਕਿਉਂ ਸਵਾਲ ਨਹੀਂ ਚੁੱਕੇ ਜਾਂਦੇ? ਸੋ ਮੈਨੂੰ ਇਹ ਲੱਗਦਾ ਹੈ ਕਿ ਬਜਾਏ ਤੁਸੀਂ ਇਹ ਕਹਿ ਕੇ ਕਿ SSP ਸਾਹਿਬ ਨੇ ਸਾਡੀ ਗੱਲ ਨਹੀਂ ਸੁਣ ਰਹੇ, ਤੁਸੀਂ ਇਹੀ ਗੱਲਾਂ ਕੈਪਟਨ ਸਾਹਿਬ ਨੂੰ ਕਰੋ। ਕੈਪਟਨ ਸਾਹਿਬ ਨਹੀਂ ਬਦਲਣੇ ਕਿਉਂਕਿ ਗ੍ਰਹਿ ਮੰਤਰੀ ਨੇ ਸਾਰੀਆਂ ਚੀਜ਼ਾਂ ਨੂੰ ਬਦਲਣਾ ਹੁੰਦਾ। ਜੇ ਕੋਈ ਤਬਦੀਲੀ ਕਰਾਉਣੀ ਹੈ ਤਾਂ ਗ੍ਰਹਿ ਮੰਤਰੀ ਕਰੇਗਾ ਜਾਂ ਮੁੱਖ ਮੰਤਰੀ ਸਾਹਿਬ ਨੇ ਕਰਨੀ ਹੁੰਦੀ ਹੈ। ਸੋ ਮੇਰਾ ਕਹਿਣ ਦਾ ਮਤਲਬ ਕਿ ਆਮ ਆਦਮੀ ਪਾਰਟੀ ਨੂੰ ਤਾਂ ਜਾਣ ਕੇ ਵਿੱਚ ਘਸੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਦੇ ਦੋਵਾਂ ਦੇ ਆਪਣੇ ਹਿੱਤ ਨੇ, ਵਿਧਾਇਕ ਸਾਹਿਬ ਦਾ ਆਪਣਾ ਹਿੱਤ ਹੈ, ਅਫਸਰਸ਼ਾਹੀ ਦਾ ਆਪਣਾ ਹਿੱਤ ਹੁੰਦੇ ਨੇ। ਸੋ ਇਸ ਕਰਕੇ ਦੋਵੇਂ ਧਿਰਾਂ ਨੂੰ ਜਿਹੜਾ ਹੈਗਾ, ਕਿਉਂਕਿ ਜੇ ਤਾਂ ਸਰਕਾਰ ਆਮ ਆਦਮੀ ਪਾਰਟੀ ਦੀ ਹੁੰਦੀ ਫਿਰ ਤਾਂ ਇਹ ਦੋਸ਼ ਲੱਗਦੇ ਜਿਹੜੇ ਨੇ ਉਹ ਜਾਇਜ਼ ਮੰਨੇ ਜਾਂਦੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ SSP ਸਾਹਿਬ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਨੇ, ਇਸ ਕਰਕੇ ਉਹਨਾਂ ਦਾ ਹੀ ਤਰਫਦਾਰੀ ਕਰ ਰਹੇ ਨੇ। ਫਿਰ ਤਾਂ ਇਹ ਉਹਨਾਂ ਦੇ ਜਿਹੜੇ ਦੋਸ਼ ਨੇ ਉਹ ਆਪਾਂ ਮੰਨ ਸਕਦੇ ਸੀਗੇ, ਪਰ ਇੱਥੇ ਕੀ ਆ ਕਿ ਸਰਕਾਰ 4.5 ਸਾਲਾਂ ਤੋਂ ਕਾਂਗਰਸ ਦੀ ਸਰਕਾਰ ਹੈ ਔਰ ਕੈਪਟਨ ਸਾਹਿਬ ਸਾਰੀ ਚੀਜ਼ ਨੂੰ ਦੇਖ ਰਹੇ ਨੇ ਲਗਾਤਾਰ। ਖਾਸ ਤੌਰ ਤੇ ਜਿਹੜੀ ਪੁਲਿਸ ਦਾ ਮਹਿਕਮਾ ਹੈ ਉਹਦੇ ਵਿੱਚ ਕੈਪਟਨ ਸਾਹਿਬ ਬਹੁਤ ਜ਼ਿਆਦਾ ਦਿਲਚਸਪੀ ਲੈਂਦੇ ਨੇ, ਖੁਦ ਜਿਹੜੇ ਨੇ ਉਹ ਸਾਰੀਆਂ ਚੀਜ਼ਾਂ ਨੂੰ ਟੈਕਲ ਕਰਦੇ ਨੇ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਬਜਾਏ ਇਹ ਗੱਲ ਕਹਿਣ ਦੇ ਕਿ ਇਹਦੇ 'ਚ ਦੂਜੀਆਂ ਪਾਰਟੀਆਂ ਇਨਵੋਲਵ ਨੇ, ਉਹਨਾਂ ਨੂੰ ਜਿਹੜਾ ਹੈਗਾ ਆਪਣੇ ਜਿਹੜੇ ਖਾਸ ਤੌਰ ਤੇ ਕੈਪਟਨ ਸਾਹਿਬ ਨੂੰ ਜਾਂ ਮੁੱਖ ਮੰਤਰੀ ਸਾਹਿਬ ਨੂੰ ਜਾਂ ਗ੍ਰਹਿ ਮੰਤਰੀ ਸਾਹਿਬ ਨੂੰ, ਕਿਉਂਕਿ ਉਹੀ ਨੇ, ਤਾਂ ਉਹ ਲਾਜ਼ਮੀ ਤੌਰ ਤੇ ਉਹਨਾਂ ਕੋਲ ਆਪਣੀ ਫਰਿਆਦ ਲੈ ਕੇ ਜਾਣੀ ਚਾਹੀਦੀ ਹੈ। ਔਰ ਜੇਕਰ ਕਿਉਂਕਿ ਬਾਕੀ ਵੀ ਆਪਾਂ ਦੇਖ ਰਹੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਬਿਆਨ ਆਉਂਦੇ ਰਹੇ ਨੇ ਉਹਦੇ ਵਿੱਚ ਇਹੀ ਬਿਆਨ ਆਉਂਦੇ ਰਹੇ ਨੇ ਕਿ ਸਰਕਾਰ ਕਾਂਗਰਸ ਦੀ ਆ ਪਰ ਚੱਲਦੀ ਅਕਾਲੀ ਦਲ ਦੀ ਹੈ, ਪਰ ਇਹਦੇ ਮੈਨੂੰ ਇਹ ਲੱਗਦਾ ਹੈ ਕਿ ਇੱਥੇ ਵੀ ਜਿਹੜਾ ਹੈਗਾ ਬਹੁਤ ਵੱਡੀ ਦਿੱਕਤ ਆ ਰਹੀ ਹੈ ਔਰ ਅਫਸਰਸ਼ਾਹੀ ਆਪਾਂ ਨੂੰ ਪਤਾ ਹੈ ਕਿ ਲਗਾਤਾਰ ਜਿਹੜੀ ਹੈਗੀ ਆ ਉਹਨਾਂ ਨੇ ਕਾਨੂੰਨ ਦੇ ਮੁਤਾਬਕ ਕਰਨਾ ਕੰਮ ਕਰਨਾ ਹੁੰਦਾ ਹੈ। ਜੇਕਰ ਇਸ ਵੇਲੇ ਕਾਂਗਰਸ ਇਹ ਕਹੇਗੀ, ਡਾਕਟਰ ਸਾਹਿਬ ਕਿਤੇ ਨਾ ਕਿਤੇ ਮੁੱਖ ਮੰਤਰੀ ਅਤੇ ਸਰਕਾਰ ਤੇ ਵੀ ਸਵਾਲ ਨੇ ਕਿ ਜੇਕਰ ਉਹਨਾਂ ਦੇ ਵਿਧਾਇਕ ਤੇ ਜਿਹੜੇ ਹੈਗੇ ਆ ਉਹਨਾਂ ਦੇ ਮੰਤਰੀਆਂ ਦੀ ਜਾਂ ਵਿਧਾਇਕਾਂ ਦੀ ਸੁਣੀ ਜਾਂਦੀ, ਜਿਸ ਤਰੀਕੇ ਨਾਲ ਆਪਾਂ ਇਸੇ ਮਾਮਲੇ ਦੀ ਗੱਲ ਕਰ ਲਈਏ, ਤਾਂ ਇੱਕ ਵਿਧਾਇਕ ਨੇ ਨਵਾਂ ਸ਼ਹਿਰ ਤੋਂ ਜਿਹੜੇ ਅੰਗਦ ਸਿੰਘ ਸੈਣੀ, ਜੇਕਰ ਉਹਨਾਂ ਦੀ ਹੀ ਉਹਨਾਂ ਦਾ SSP ਜਿਹੜੀ ਸੁਣਦਾ ਨੀ ਗੱਲ, ਉਹਨਾਂ ਨੂੰ ਧਰਨੇ ਪ੍ਰਦਰਸ਼ਨ ਲਈ ਮਜਬੂਰ ਹੋਣਾ ਪੈ ਰਿਹਾ, ਤਾਂ ਫਿਰ ਅਜਿਹੇ ਰਾਜ ਦੇ ਵਿੱਚ ਆਮ ਲੋਕਾਂ ਦਾ ਕੀ ਹਾਲ ਹੋਊਗਾ, ਇਹ ਵੀ ਆਪਾਂ ਸਮਝ ਸਕਦੇ। ਬਿਲਕੁਲ, ਆਮ ਲੋਕਾਂ ਦਾ ਦੇਖੋ ਪਿਛਲੇ 4.5 ਸਾਲ ਦੇ ਵਿੱਚ ਜਦੋਂ ਅਸੀਂ ਵੇਖਦੇ ਹਾਂ ਤਾਂ ਆਮ ਲੋਕਾਂ ਦਾ ਤਾਂ ਕਚੁੰਬਰ ਹੀ ਨਿਕਲਿਆ ਪਿਆ। ਤੁਸੀਂ ਚਾਹੇ ਕੋਰੋਨਾ ਦੌਰ ਦੇਖ ਲਓ, ਤੁਸੀਂ ਚਾਹੇ ਉਸ ਤੋਂ ਬਾਅਦ ਕਿਸਾਨੀ ਦੇ ਅੰਦੋਲਨ ਦੇਖ ਲਓ, ਜਾਂ 4.5 ਸਾਲ ਦੀ ਪੂਰੀ ਕਾਰਜਸ਼ੈਲੀ ਦੇਖ ਲਓ ਕੈਪਟਨ ਸਾਹਿਬ ਦੀ, ਉਹਦੇ ਵਿੱਚ ਕੀ ਹੈ ਕਿ ਕਿਤੇ ਨਾ ਕਿਤੇ ਜਿਹੜੀ ਸਰਕਾਰ ਦੀਆਂ ਨਾਕਾਮੀਆਂ ਉਹ ਸਾਹਮਣੇ ਆ ਰਹੀਆਂ ਨੇ। ਸੋ ਲਗਾਤਾਰ ਆਪਾਂ ਦੇਖ ਰਹੇ ਹਾਂ, ਕਿਉਂਕਿ ਕੈਪਟਨ ਸਾਹਿਬ ਦੀ ਜਿਹੜੀ ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ, ਚਾਹੇ ਉਹ ਅਫਸਰਸ਼ਾਹੀ ਹੋਵੇ ਚਾਹੇ ਉਹ ਆਮ ਜਿਹੜੀ ਉਹਨਾਂ ਦੀ ਕਾਰਜਸ਼ੈਲੀ ਹੋਵੇ,
ਉਹਦੇ ਉੱਤੇ ਉਹਨਾਂ ਦੀ ਪਕੜ ਜਿਹੜੀ ਹੈਗੀ ਹੈ ਬਹੁਤ ਹੀ ਮਜ਼ਬੂਤ ਨਹੀਂ ਰਹੀ ਔਰ ਉਹਦਾ ਫਾਇਦਾ ਵਿਰੋਧੀਆਂ ਨੂੰ ਵੀ ਮਿਲਦਾ ਰਿਹਾ ਉਹਦਾ ਫਾਇਦਾ ਅਫਸਰਸ਼ਾਹੀ ਵੀ ਉਠਾਉਂਦੀ ਰਹੀ ਹੈ ਸੋ ਇਸ ਕਰਕੇ ਆਪਾਂ ਦੇਖ ਰਹੇ ਹਾਂ ਕਿ ਪਿਛਲੇ 4.5 ਸਾਲਾਂ ਦੇ ਵਿੱਚ ਜਿਹੜੇ ਆਮ ਲੋਕ ਨੇ ਉਹ ਕਿਵੇਂ ਨਾ ਕਿਵੇਂ ਤਰ੍ਹਾਂ ਤਰ੍ਹਾਂ ਕਰਦੇ ਨਜ਼ਰ ਆਉਂਦੇ ਨੇ ਔਰ ਹੁਣ ਤਾਂ ਇੱਥੋਂ ਤੱਕ ਗੱਲ ਪਹੁੰਚ ਚੁੱਕੀ ਹੈ ਕਿ ਪੰਜਾਬ ਦਾ ਹਰ ਵਰਗ ਆਪਾਂ ਪਹਿਲਾਂ ਵੀ ਇਹਦੇ ਬਾਰੇ ਗੱਲ ਕਰ ਚੁੱਕੇ ਹਾਂ ਕਿ ਪੰਜਾਬ ਦਾ ਚਾਹੇ ਉਹ ਅਧਿਆਪਕ ਹੈ ਚਾਹੇ ਡਾਕਟਰ ਹੈ ਚਾਹੇ ਨਰਸਾਂ ਨੇ ਚਾਹੇ ਕਰਮਚਾਰੀ ਨੇ ਚਾਹੇ ਠੇਕੇ ਵਾਲੇ ਜਿਹੜੇ ਕਰਮਚਾਰੀ ਨੇ ਚਾਹੇ ਕੱਚੇ ਮੁਲਾਜ਼ਮ ਨੇ ਚਾਹੇ ਪੱਕੇ ਮੁਲਾਜ਼ਮ ਨੇ ਹਰ ਤਰ੍ਹਾਂ ਦੇ ਲੋਕ ਜਿਹੜੇ ਨੇ ਅੱਜ ਉਹ ਸੜਕਾਂ ਤੇ ਆ ਚੁੱਕੇ ਨੇ ਸੋ ਇਹਦਾ ਮਤਲਬ ਇਹੀ ਹੈ ਕਿਉਂਕਿ ਕੈਪਟਨ ਸਾਹਿਬ ਦੀ ਜਿਹੜੀ ਕਾਰਜਸ਼ੈਲੀ ਢਿੱਲਮ ਢਿੱਲੀ ਕਾਰਜਸ਼ੈਲੀ ਰਹੀ ਹੈ ਉਹਦੇ ਕਰਕੇ ਇਹ ਸਾਰੀਆਂ ਚੀਜ਼ਾਂ ਤੁਸੀਂ ਦੇਖਣ ਨੂੰ ਆਪਾਂ ਨੂੰ ਮਿਲ ਸਕਦੀਆਂ ਨੇ ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਬਜਾਏ ਇਹ ਕਹਿਣ ਦੇ ਕਿ ਅਫਸਰਸ਼ਾਹੀ ਸਾਡਾ ਨਹੀਂ ਸੁਣਦੀ ਸਾਡੀ ਕੋਈ ਗੱਲ ਨਹੀਂ ਸੁਣ ਰਹੀ ਪੁਲਿਸ ਮਹਿਕਮਾ ਸਾਡੀ ਗੱਲ ਨਹੀਂ ਸੁਣ ਰਿਹਾ ਮੈਨੂੰ ਲੱਗਦਾ ਕਿ ਇਹਦੇ ਵਿੱਚ ਇਹੀ ਚਾਹੀਦਾ ਕਿ ਧਰਨੇ ਲਾਉਣ ਦੀ ਬਜਾਏ ਸਗੋਂ ਕੈਪਟਨ ਸਾਹਿਬ ਦੇ ਕੋਲੇ ਜਿਹੜੀ ਹੈਗੀ ਆਪਣੀ ਫਰਿਆਦ ਜਿਹੜੀ ਹੈਗੀ ਆ ਉਹ ਲੈ ਕੇ ਜਾਣੀ ਚਾਹੀਦੀ ਹੈ ਔਰ ਇਹਨਾਂ ਵਿਧਾਇਕਾਂ ਨੂੰ ਜਿਹੜਾ ਹੈਗਾ ਇਹ ਦੱਸਣਾ ਚਾਹੀਦਾ ਹੈ ਕੈਪਟਨ ਸਾਹਿਬ ਨੂੰ ਕਿ ਭਾਈ ਦੱਸੋ ਸਾਡੀ ਸਰਕਾਰ ਕਿੱਥੇ ਹੈ ਕਾਂਗਰਸੀ ਸਰਕਾਰ ਕਿੱਥੇ ਹੈ ਸੋ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਅੰਗਦ ਜੀ ਨੂੰ ਜਿਹੜਾ ਹੈਗਾ ਕਿ ਉੱਥੋਂ ਦੇ ਵਿਧਾਇਕ ਨੇ ਤਾਂ ਉਹਨਾਂ ਨੂੰ ਸਮਝਦਾਰੀ ਤੋਂ ਕੰਮ ਲੈ ਕੇ ਜਿਵੇਂ ਉਹ ਕਹਿ ਰਹੇ ਨੇ ਕਿ ਸਾਡੇ ਕਾਂਗਰਸੀਆਂ ਦੇ ਉੱਤੇ ਪਰਚੇ ਦਰਜ ਹੋ ਰਹੇ ਨੇ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਇਹ ਗੱਲ ਜਿਹੜੀ ਹੈਗੀ ਆਪਣੀ ਜਿਹੜੀ ਉਹਨਾਂ ਦੀ ਜਦੋਂ ਅਸੀਂ ਵਿਧਾਇਕ ਬਣਾਉਂਦੇ ਹਾਂ ਤਾਂ ਵਿਧਾਇਕ ਦੀ ਜ਼ਿੰਮੇਵਾਰੀ ਹੁੰਦੀ ਹੈ ਜਾਂ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਔਰ ਜੇਕਰ ਕਾਨੂੰਨ ਦਾ ਰਾਜ ਸਥਾਪਿਤ ਨਹੀਂ ਹੋ ਰਿਹਾ ਜਾਂ ਕਾਨੂੰਨ ਨੂੰ ਤੋੜਿਆ ਭੰਨਿਆ ਜਾ ਰਿਹਾ ਹੈ ਜਾਂ ਕੋਈ ਵੀ ਤੇਰਾ ਚਾਹੇ ਉਹ ਅਫਸਰਸ਼ਾਹੀ ਹੈ ਚਾਹੇ ਉਹ ਆਮ ਲੋਕ ਨੇ ਚਾਹੇ ਉਹ ਵਿਧਾਇਕ ਨੇ ਚਾਹੇ ਉਹ ਮਿਨਿਸਟਰ ਸਾਹਿਬਾਨ ਨੇ ਜਦੋਂ ਵੀ ਕੋਈ ਵੀ ਆਪਾਂ ਨੂੰ ਪਤਾ ਹੈ ਕਿ ਕਾਨੂੰਨ ਤੋਂ ਉੱਪਰ ਨਹੀਂ ਹੈ ਔਰ ਕਾਨੂੰਨ ਦੇ ਮੁਤਾਬਕ ਜਿਹੜਾ ਹੈਗਾ ਰਾਜ ਜਿਹੜਾ ਹੈਗਾ ਹੋਣਾ ਚਾਹੀਦਾ ਇਸੇ ਲਈ ਲੋਕ ਸਰਕਾਰਾਂ ਚੁਣਦੇ ਨੇ ਸਰਕਾਰਾਂ ਕੋਈ ਇਸ ਲਈ ਤਾਂ ਚੁਣੀਆਂ ਨਹੀਂ ਜਾਂਦੀਆਂ ਕਿ ਗੱਦੀ ਤੇ ਬਿਠਾ ਕੇ ਉਹਨਾਂ ਦੀ ਪੂਜਾ ਕਰਨੀ ਹੈ ਸੋ ਸਰਕਾਰਾਂ ਇਸ ਲਈ ਚੁਣੀਆਂ ਜਾਂਦੀਆਂ ਨੇ ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਜਾਂਦੀ ਹੈ ਕਿ ਤੁਸੀਂ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਕੋਈ ਵੀ ਸਟੇਟ ਦੇ ਵਿੱਚ ਜਾਂ ਦੇਸ਼ ਦੇ ਵਿੱਚ ਸੋ ਇਸ ਕਰਕੇ ਜੇਕਰ ਕਾਨੂੰਨ ਦਾ ਰਾਜ ਸਥਾਪਿਤ ਨਹੀਂ ਹੋ ਰਿਹਾ ਤਾਂ ਲਾਜ਼ਮੀ ਤੌਰ ਤੇ ਕੋਈ ਨਾ ਕੋਈ ਗੜਬੜ ਜ਼ਰੂਰ ਜਿਹੜੀ ਹੈਗੀ ਹੈ ਔਰ ਮੈਨੂੰ ਇਹ ਲੱਗਦਾ ਹੈ ਕਿ ਕੈਪਟਨ ਸਾਹਿਬ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਜਿਸ ਮਕਸਦ ਲਈ ਉਹਨਾਂ ਨੂੰ ਕੁਰਸੀ ਤੇ ਬਿਠਾਇਆ ਗਿਆ ਗ੍ਰਹਿ ਮੰਤਰੀ ਦੀ ਕੁਰਸੀ ਦਿੱਤੀ ਗਈ ਹੈ ਮੁੱਖ ਮੰਤਰੀ ਦੀ ਕੁਰਸੀ ਦਿੱਤੀ ਗਈ ਹੈ ਉਸ ਕੁਰਸੀ ਦੇ ਮੁਤਾਬਕ ਕਾਨੂੰਨ ਜੋ ਕਾਰਵਾਈ ਕਰਨੀ ਮੰਗਦਾ ਹੈ ਉਹ ਕਾਨੂੰਨੀ ਕਾਰਵਾਈ ਜ਼ਰੂਰ ਜਿਹੜੀ ਹੈਗੀ ਹੈ ਪੰਜਾਬ ਦੇ ਵਿੱਚ ਕਾਨੂੰਨ ਦਾ ਰਾਜ ਜਿਹੜਾ ਹੈਗਾ ਸਥਾਪਿਤ ਹੋਣਾ ਚਾਹੀਦਾ ਸੁਖਵਿੰਦਰ ਜੀ ਬਹੁਤ ਬਹੁਤ ਮਿਹਰਬਾਨੀ ਸ਼ੁਕਰੀਆ ਧੰਨਵਾਦ ਇਹ ਸਨ ਡਾਕਟਰ ਭੀਮਿੰਦਰ ਸਿੰਘ ਜੀ ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਸਾਡੇ ਨਾਲ ਗੱਲਬਾਤ ਕੀਤੀ ਗਈ ਹੈ ਵਿਚਾਰ ਚਰਚਾ ਕੀਤੀ ਗਈ ਹੈ ਉਮੀਦ ਕਰਦੇ ਹਾਂ ਡਾਕਟਰ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ ਦੁਬਾਰਾ ਫਿਰ ਮਿਲਾਂਗੇ ਇਸ ਪ੍ਰੋਗਰਾਮ ਦੇ ਵਿੱਚ ਤਦ ਤੱਕ ਲਈ ਹੋ ਜਾਵੇ ਧੰਨਵਾਦ